तो लो जी मित्रों अज आप चले जी एक नवा ब्लॉग बनाने नवा ब्लॉग जिवें कि आप एक मोटरसाइकिल पाने व्हील ते आप ओहदे नाल चले जी मदद कराउण आप घरों निकल के चुके हैं कर ला गेट बंद वो भी आपको बाहर डिकन दिया ये भी आप झोटा करा थोड़े टाइम तक रेडी पर टाइम चाहिए टाइम लगेगा हाँ बाकी उन्होंने आप कराना है अज डॉक्टर ने मुझे खवाने ही और रह गए ਵੀਰ ਉੱਤੇ ਆਪਾਂ ਫੋਨ ਚੱਲੇ ਅੱਜ ਤੇ ਕੰਮ ਆਪਾਂ ਯੈਂਗੋ ਕਰਾ ਦੇਣਾ ਚੈੱਕ ਕਰਿਓ ਮਿੱਤਰੋ ਜਿਹੜੇ ਮੋਟਰਸਾਈਕਲ ਤਿਆਰ ਕਰਨਾ ਆਪਾਂ ਤੇ ਪਹੁੰਚ ਚੁੱਕੇ ਆ ਮੋਟਰਸਾਈਕਲ ਲੈ ਕੇ ਪਹੁੰਚ ਚੁੱਕੇ ਆ ਚੈੱਕ ਕਰ ਲਓ ਇਹਨੂੰ ਆਪਾਂ ਪਾਉਣਿਆ ਵੀਲ ਠੀਕ ਹੈ ਤੇ ਇੱਕ ਆਪਾਂ ਇਹਦੇ ਪਾਉਣਾ ਹੈਂਡਲ ਆਪਾਂ ਡੱਬੇ ਪਾ ਲਿਆ ਮੌਕੇ ਤੇ ਵਿਖਾਵਾਂਗੇ ਕਿ ਵਿਖਾ ਦੇ ਦਿਆ ਇਹਨੂੰ ਵਿਖਾ ਦਿੰਦੇ ਤੇ ਆ ਪੈਪ ਤੇ ਗਸ ਕਰ ਚੱਕਦੇ ਕਿਹੜਾ ਆਪਾਂ ਹੈਂਡਲ ਲਾਉਣਾ ਚੈੱਕ ਕਰੋ ਤੇ ਕੰਮ ਆਪਾਂ ਪੂਰਾ ਯੰਗ ਕਰਾ ਦੇਣਾ ਬਸ ਜੁੜੇ ਰਹੋ ਵਲੌਗ ਨਾਲ ਹੁਣ ਤੁਹਾਨੂੰ ਮਿਲਦੇ ਆ ਅੱਗੇ ਚੱਲ ਕੇ ਤੇ ਲਓ ਜੀ ਮਿੱਤਰੋ ਆਪਾਂ ਜਹਾਜ਼ਗੜ੍ਹ ਪਹੁੰਚ ਚੁੱਕੇ ਆ ਚੈੱਕ ਕਰੋ ਇੱਕ ਸਾਈਡ ਤੋਂ ਵਿਊ ਆਪਣੇ ਨਾਲ ਦੇ ਬੰਦੇ ਵੀ ਆ ਗਏ ਆ ਗਿਆ ਪਸੰਦ ਤੇ ਲਓ ਜੀ ਮਿੱਤਰੋ ਆਪਾਂ ਰਿਮ ਕਰ ਲਏ ਪਸੰਦ आ रही है चेक कर लो आ गया चेक करो ये हूँ आप पाने मोटरसाइकिल खुशी ਹੁੰਦਰ ਵੀ ਜਿਹੜਾ ਕੰਮ ਆਮ ਨਹੀਂ ਮੈਂ ਕਰਦਾ ਮਿਲ ਜਾਵੇ ਸੌਖਾ ਨਸ਼ਾ ਉਹ ਨਹੀਂ ਮੈਂ ਕਰਦਾ चेक करो तो लो जी मित्रों अपना रेल डील डन हो चुकी है चेक करो हम एक दो रीला शूट करने थोड़ा जहा लक्षण वगैरह कर लिए लो जी मित्रों अपने रिम पै चुके लो जी मित्रों रिम पै चुके चेक करो रुक वो खड़ा है बस हाँ रीला च पाना तक लो जी मित्रों अपना व्हील डन हो चुके हैं चेक करो मोटरसाइकिल ਹੁਣ ਆਪਾਂ ਤਾਂ ਨਿਕਲ ਲੱਗੇ ਆ ਆਪਾਂ ਘਰ ਜਾ ਤੁਹਾਨੂੰ ਰੇਮ ਦੱਸਦੇ ਆ ਕੀ ਆਪਾਂ ਨੇ ਨਾ ਪ੍ਰਾਈਸ ਦਾ ਫਿਟਿੰਗ ਕੀਤੀ ਹੈ ਚੈੱਕ ਕਰੋ ਓਕੇ ਆ ਮੈਂ ਕਿਹਾ ਭਾਈ ਵਾਹ ਡਨ ਆ ਓਕੇ ਆ ਓਕੇ ਚੈੱਕ ਕਰੋ ਭਾਈ ਮਿੱਤਰੋ ਆਪਾਂ ਸਾਰਾ ਕੁਝ ਕਰਾ ਕੇ ਘਰ ਆ ਚੁੱਕੇ ਆ ਚੈੱਕ ਕਰੋ ਲੁੱਕ ਕਿੱਦਾਂ ਦੇ ਰੱਖੇ ਕੋਈ ਨਹੀਂ ਆ ਕਮੈਂਟ ਕਰਕੇ ਦੱਸੋ ਕਿੱਦਾਂ ਲੱਗੇ ਚੈੱਕ ਕਰੋ ਤੇ ਇਹਨਾਂ ਦਾ ਆਪਾਂ ਨੂੰ ਪ੍ਰਾਈਸ ਪਿਆ ਜੇ 8500 ਰੁਪਿਆ ਫਿਟਿੰਗ ਪਾ ਦੇ ਹਾਂ ਅਜੇ ਟਾਇਰ ਥੋੜਾ ਟਾਈਮ ਹੋਇਆ ਪਿਆ ਨੂੰ ਟਾਇਰ ਵੀ ਥੋੜੇ ਘੱਟ ਚੌੜੇ ਜਿਹੇ ਲੱਗਦੇ ਮਾਈ ਲੋ ਇਹ 100 ਨੰਬਰ ਹਾਂਜੀ पंद्रह सेकंड दी बनाया